ਕਿੱਥੇ ਆਇਆ ਸੀ ਐਨਐਫਸੀ ਐਨਐਫਸੀ ਮੋੜੇ ਦੀ ਦੁਕਾਨ ਕਿੱਥੇ ਹੈ ਹੋਰ ਹੀ ਉਧਰ ਹੈ ਦੁਕਾਨ ਉਧਰ ਹਾਂ ਦੁਕਾਨ ਤਾਂ ਦਿਖਾ ਦਿੱਤੀ ਨਿਹਾਲ ਸਿੰਘ ਵਾਲਾ ਮੋਗੇ ਵਾਲੇ एनिवर्सरी की खुशी से देखो घूमन आया पर खवाया कुछ नहीं ठंडी कुल्फी खवाती है साढ़े भाजी ने ते सब्जी बनी बनाई आप लै चले बस घर जाके रोटी खाव मैं खाली नहीं खाना अज तो बंदा सी ना खाना फिर एक बार लास्ट टाइम गर्मी है गर्मी कारण काम बंद है बस आ गई जाना किसी ने बस बस आ गई बस हम अं कि जावे हम असं घर जावे नेरा पैन वाला है क्योंकि दिन छोटे हो गए हैं तो इस कारण हम सानू जल्दी है जान दी घर वास्ते सब्जी पैक करवाई है चाप तो वह पैकिंग हो रही है बस हमने फिर आप कल वास्ते गोभी लेई है कल वास्ते गोभी अज वास्ते चाप तो कल फिर घर जावे आप घर वापस ही जाना कि टाइम लगेगा पहुँचते 20 मिनट ਦੇ ਵੀ ਜ਼ਿਆਦਾ ਲੱਗ ਜਾਂਦੇ ਨੇਰਾ ਹੋ ਗਿਆ ਨਹੀਂ ਨਹੀਂ ਉਹ ਟੁੱਟੀ ਵੀ ਸੜਕ ਨੂੰ ਟੁੱਟੀ ਵੀ ਸੜਕ ਉਹ ਦੁਕਾਨ ਤਾਂ ਮਾਰਕੀਟ ਦੇਖ ਲਓ ਸਾਡੀ ਨਿਹਾਲ ਸਿੰਘ ਵਾਲੇ ਜਿੱਥੇ ਪਹਿਲੇ ਮੇਰਾ ਡਾਕਟਰ ਇੱਥੇ ਦੇ ਸਨ ਉਹ ਵੀ ਡਾਕਟਰ ਵੀ ਸਾਹਮਣੇ ਉਹ ਬੰਦ ਆ ਬੰਦ ਆ ਹੁਣ ਤਾਂ ਬੰਦ ਆ ਟਾਈਮ ਹੋ ਗਿਆ ਹੈਲੋ ਸਤਿ ਸ਼੍ਰੀ ਅਕਾਲ ਫਰੈਂਡਸ ਮਾਈ ਨੇਮ ਇਜ਼ ਜਸਕੀਰਤ ਕੌਰ मैं रमन मासी जी पांजी हाँ मैं उन्होंने बड़ा लाइक करती और मैं उन्होंने वीडियो भी देखती हाँ और मैं भी अपना यूट्यूब चैनल स्टार्ट किया मैं चाहनी हूँ तुसी भी मेरी वीडियो देखो और लाइक एंड सब्सक्राइब करो सत श्री अकाल सत श्री अकाल सारे उम्मीद है तुसी वधिया होवोगे रब खुश होवोगे असी भी वधिया अज साडी एनीवर्सरी है जिवें कि तुहानूं पहले भी दस्सिया सी पर असीं ज़्यादा कितें गए नहीं क्योंकि हजे जा नहीं सकते थैंक यू सारिआं दा जिन्हां दे मैसेज आए फोन आए विश कीता जिन्हां ने है ना सारिआं भैन भरावां ने थैंक यू सारिआं दा अज मैं खाधा पीता की है उत्थे अज असीं खाधा सी थोड़ा जिहा मैं कोई ना कोई गल आने कर देनी होंगी हसदा पैना ही मैं पता अरे भाजी रोटी खा रहे भाजी तेरे कुछ खाते नहीं पा इन्होंने एक अद्धा पीस लिया रोटी खाने रोटी मैं बाजार की कोई चीज नहीं खाता खाने भी नहीं चाहिए चाहिए मेरी भी बंद हो गई तब बीमारियां बढ़ गई नहीं इन्ना तो मैं भी नहीं खाती पर अज सी थोड़ा जिहा खाती तो सी इतने आके हटाई ਅੱਛਾ ਵੀ ਕੱਟ ਹੋ ਗਿਆ ਮੇਰਾ ਫਾਸਟ ਫੂਡ ਬਹੁਤ ਜ਼ਿਆਦਾ ਫਾਸਟ ਫੂਡ ਆ ਜਿਹੜਾ ਬਿਮਾਰੀ ਦਾ ਕਰ ਇਹ ਉਹ ਬੋਰੀ ਚ ਨਹੀਂ ਪਤਾ ਦਾ ਕੌਣ ਤੂੰ ਬੰਦਾ ਕੱਲ ਮੇਰੇ ਨਾ ਭਾਂਜੀ ਦਾ ਫੋਨ ਆਇਆ ਸੀ ਜਸਕੀਰਤ ਨਾਮ ਹੈ ਉਹਦਾ ਅੱਜ ਹੈਪੀ ਬਰਥਡੇ ਹੈਗਾ ਇਹ ਹੈਪੀ ਬਰਥਡੇ ਕੀਰਤ ਜਸਕੀਰਤ ਤਾਂ ਵਿਸ਼ ਯੂ ਵੈਰੀ ਹੈਪੀ ਬਰਥਡੇ परमात्मा तेन तंदुरुस्ती दे है ना तरक्या दे मैं दसिया कि मासी मैं तेरे ब्लॉग देखती हाँ मैं भी तेरे तो कुछ सीखने मिलता है कि मैं भी ब्लॉग पाव उन्हें कल मैं वीडियो बना के
ਵੀ ਭੇਜੀ ਸੀ ਕਿ ਮਾਸੀ ਮੇਰੀ ਵੀਡੀਓ ਵੀ ਸ਼ੇਅਰ ਕਰ ਦਿਓ ਨਾ ਕਿ ਤੁਸੀਂ ਤੇ ਕਹਿੰਦੇ ਤੁਹਾਨੂੰ ਤਾਂ ਸਾਰੇ ਜਾਣਦੇ ਨੇ ਤੇ ਤੁਸੀਂ ਵੀ ਤੁਹਾਨੂੰ ਸਾਰੇ ਪਸੰਦ ਕਰਦੇ ਨੇ ਤੇ ਮੇਰੀ ਵੀ ਵੀਡੀਓ ਵਿੱਚ ਸ਼ੇਅਰ ਕਰ ਦਿਓ ਮੈਨੂੰ ਵੀ ਸਾਰੇ ਪਸੰਦ ਕਰਨ ਉਹ ਬਹੁਤ ਰਿਕੁਐਸਟ ਹੈ ਉਹ ਇੰਨੀ ਅੱਜ ਅਪਸੈਟ ਹੋਈ ਪਈ ਹੈ ਜਦੋਂ ਤੱਕ ਹਾਲੇ ਤੱਕ ਮੈਂ ਵੀਡੀਓ ਨਹੀਂ ਪਾਈ ਨਾ ਜਦੋਂ ਤੱਕ ਉਹਦਾ ਮੈਸੇਜ ਤੇ ਮੈਸੇਜ ਆਈ ਜਾਣ ਮੈਨੂੰ ਅਸੀਂ ਵੀਡੀਓ ਨਹੀਂ ਪਾਈ ਮੈਂ ਉਹਨੂੰ ਕਿਹਾ ਵੀ ਸੀ ਮੈਂ ਕਿਹਾ ਮੈਂ ਸ਼ਾਮੀ ਪਾਵਾਂਗੀ ਵੀਡੀਓ ਤੇ ਉਸ ਚੀਜ਼ ਦਾ ਬੱਚਾ ਹੈ ਚਲੋ ਤੇ ਉਹਦੇ ਕਾਰਨ ਉਹਨੂੰ ਬੁਖਾਰ ਹੋ ਗਿਆ ਉਹਨੂੰ ਟੈਨਸ਼ਨ ਹੋਈ ਪਈ ਹੈ ਉਹਦਾ ਚੈਨਲ ਦਾ ਨਾਮ ਹੈ ਕਿਊਟ ਵਲੌਗਸ ਹੈ ਨਾ ਕਿਊਟ ਫੈਮਿਲੀ ਵਲੌਗ ਕਿਊਟ ਫੈਮਿਲੀ ਵਲੌਗ ਤੇ ਉਹ ਉਹਨੂੰ ਪਲੀਜ਼ ਲਾਈਕ ਕਰਿਓ ਹੈ ਨਾ ਉਹ ਬਿਮਾਰ ਹੋਈ ਪਈ ਹੈ ਬਸ ਵੀਡੀਓ ਦੇਖ ਕੇ ਉਹ ਖੁਸ਼ ਹੋ ਜਾਣਾ ਕਿ ਮਾਸੀ ਨੇ ਨਾਮ ਬੋਲਤਾ ਤੇ ਹੋਰ ਭੈਣ ਭਰਾਵਾਂ ਦਾ ਜਿਵੇਂ ਅੱਗੋਂ ਬਰਥਡੇ ਆ ਰਿਹਾ ਚੌਵੀ ਤਰੀਕ ਦਾ ਅਠਾਈ ਤਰੀਕ ਦਾ ਮੈਨੂੰ ਇੰਨਾ ਪਤਾ ਦੋ ਜਣਿਆਂ ਦਾ ਹੋ ਰਿਹਾ ਬਰਥਡੇ ਨਾ ਫਿਰ ਬਰਥਡੇ ਤੇ ਹਰ ਕਿਸੇ ਦਾ ਰੋਜ਼ ਡੇਲੀ ਆਉਂਦਾ ਹੀ ਰਹਿੰਦਾ ਪਰ ਜਿਹੜਾ ਭੈਣ ਭਰਾ ਜਿਹਦਾ ਵੀ ਆਉਂਦਾ ਹੈ ਮਹਾਰਾਜ ਉਹਨਾਂ ਨੂੰ ਲੰਮੀ ਉਮਰ ਬਖਸ਼ੇ ਤੰਦਰੁਸਤੀ ਬਖਸ਼ੇ ਦਿਨ ਦੁਨੀਆ ਚੌਗਣੀ ਤਰੱਕੀ ਕਰਨ ਬੱਚੇ ਤੇ ਮਾਲਕ ਆਪਣਾ ਉਹਨਾਂ ਦੇ ਸਿਰ ਤੇ ਹੱਥ ਰੱਖੇ ਚਲੋ ਬੱਚਾ ਇੰਨੇ ਚ ਖੁਸ਼ ਹੋ ਜਾਂਦਾ ਹੈ ਕਿ ਸਾਡਾ ਨਾਮ ਬੋਲ ਉਹ ਰੰਗਲਾ ਕੀ ਗੱਲ ਹੈ ਉਹਨੇ ਨਾ ਸ਼ਾਰਟ ਬਣਾ ਕੇ ਭੇਜਿਆ ਸੀਗਾ ਤੇ ਜਦੋਂ ਮੈਨੂੰ ਉਹਨੇ ਮਾਸੜ ਗਿਆ ਮੈਂ ਪਹਿਲੀ ਵਾਰ ਕਿਸੇ ਨੇ ਮੈਨੂੰ ਮਾਸੜ ਗਿਆ ਮੈਂ ਰੱਬ ਵੱਲ ਗਿਆ ਮੈਂ ਸ਼ੋਰਟ ਨਾਲ ਦੀ ਨਾਲ ਹੀ ਪਾਤਾ ਕਹਿੰਦੇ ਮਾਸੜ ਨੇ ਪਾਤਾ ਮਾਸੀ ਤੁਸੀਂ ਨਹੀਂ ਪਾਇਆ ਮੈਂ ਕਿਹਾ ਮੇਰਾ ਟਾਈਮ ਹੈਗਾ ਵਲੌਗ ਪਾਉਣ ਦਾ ਮੇਰਾ ਸ਼ਾਮੀ ਹੈ ਹੁਣ ਤੁਸੀਂ ਉਹ ਖੁਦ ਆਪ ਦੀ ਵੀਡੀਓ ਖੁਦ ਦੇਖੇਗੀ ਕਿ ਮਾਸੀ ਨੇ ਪਾਤੀ ਹੈ ਫਿਰ ਉਸ ਠੀਕ ਹੋ ਜਾਊਗਾ ਉਹਦਾ ਬੁਖਾਰ ਵਗੈਰਾ ਠੀਕ ਹੋ ਜਾਏਗਾ ਚਲੋ ਤੀਰਤ ਨਾਰਾਜ਼ ਨਾ ਨਹੀਂ ਹੋਣਾ ਠੀਕ ਹੈ ਤੇ ਤੁਸੀਂ ਆਪਣੀ ਵੀਡੀਓ ਦੇਖ ਕੇ ਚੈੱਕ ਕਰੋ ਮਾਸੀ ਨੇ ਪਾਈ ਕਿ ਨਹੀਂ ਪਾਈ ਠੀਕ ਹੈ ਓਕੇ ਤੇ ਅੱਜ ਅਸੀਂ ਵਲੋ ਉੱਥੇ ਨਿਹਾਲ ਸਿੰਘ ਵਾਲੇ ਗਏ ਸੀ ਅਤੇ ਉੱਥੋਂ ਦੀ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਆਏ ਤਾਂ ਟਾਈਮ ਹੋ ਗਿਆ ਸੀ ਕਿਉਂਕਿ ਆਪਾਂ ਲੇਟ ਵੀ ਗਏ ਸੀ ਅਤੇ ਹੁਣ ਹਨੇਰਾ ਹਨੇਰਾ ਜਲਦੀ ਹੋ ਜਾਂਦਾ ਅਤੇ ਬੁੰਦੇ ਬੁੰਦੇ ਸਾਨੂੰ 8 ਵੱਜ ਗਏ ਅਤੇ ਕੁਝ ਉੱਥੇ ਦੇਖਿਆ ਮਤਲਬ ਘੁੰਮੇ ਪਾਣੀ ਗਰਮੀ ਐਡੀ ਹੈ ਕਿ ਪਾਣੀ ਪੀ ਪੀ ਕੇ ਹੀ ਢਿੱਡ ਭਰੀ ਜਾ ਰਿਹਾ ਪਾਣੀ ਪੀਣਾ ਪੈਣਾ ਜੂਸ ਪੀਂਦੇ15 ਦਿਨਾਂ ਦੀ ਦਵਾਈ ਹੁੰਦੀ ਹੈ ਤੇ ਮਹੀਨਾ ਕੱਢ ਲੈਂਦੀ ਮੈਨੂੰ ਤਾਂ ਨਹੀਂ ਲੱਗਦਾ ਦਵਾਈ ਦੇ ਦੀ ਖਾਣ ਜਿਹੜੀ ਜਿਹੜੀ ਦੂਜੀ ਗੋਲੀ ਆ ਲਈ ਆ ਉਹੀ ਗੋਲੀ ਨਹੀਂ ਦਿੱਤੀ ਜਾ ਰਹੀ ਬਸ ਗੋਲ ਕੋਈ ਆ ਉਹੀ ਤਾਂ ਕਹਿ ਰਹੀ ਗੋਲੀ ਹੈ ਗੋਲੀ ਵੱਜਦੀ ਪਤਾ ਕਿੰਨੀ ਜ਼ੋਰ ਦੀ ਹੈ ਉਹ ਗੋਲੀ ਦੂਜੀ ਹੁੰਦੀ ਹੈ ਕਾਲੀ ਆਦੀ ਜੇ ਤੇਰੇ ਹਿੱਸੇ ਦੀ ਜਿਹੜੀ ਬੰਦੇ ਬੁੜੀ ਦੇ ਹਿੱਸੇ ਦੀ ਬੰਦਾ ਖਾ ਸਕਦਾ ਮੈਂ ਖਾਇਆ ਕਰਾਂ ਠੀਕ ਘੱਟੋ ਘੱਟ 18-20 ਮਿੰਟਾਂ ਦਾ ਪਾਇਆ ਕਰੋ ਵਲੌਗ ਕੋਈ ਨਹੀਂ ਭੈਣ ਤੁਹਾਡੀ ਤਮੰਨਾ ਪੂਰੀ ਕਰਾਂਗੇ ਅਸੀਂ ਨਾ ਆਪਣੇ ਲਾਰਾ ਘਰ 'ਚ ਬਹੁਤ ਤੁਹਾਡੇ ਭਰਾ ਦੇ ਘਰ 'ਚ ਨਾ ਲਾਰਾ ਬਹੁਤ ਕਰਦਾ ਅਤੇ ਟਾਈਮ ਕੱਢਣਾ ਪੈਂਦਾ ਵਲੌਗ ਬਣਾਉਣ ਲਈ ਹੁਣ ਕੱਲ੍ਹ ਦਾ ਮੈਂ ਜਿਹੜਾ ਰੰਗ ਵਾਲਾ ਮੁੰਡਾ ਉਹਦੇ ਤਾਇਆ ਦੀ ਡੈਥ ਹੋ ਗਈ ਸੀ ਅੱਜ ਉਹਨਾਂ ਦਾ ਸੰਸਕਾਰ ਸੀਗਾ ਅਤੇ ਉਹ ਅੱਜ ਨਹੀਂ ਆਇਆ ਗਾ ਚਲੋ ਆਪਾਂ ਵੀ ਸਮਝੇ ਉਹਦੇ ਮਜ਼ਬੂਰੀ ਹੈ ਨਾ ਅਤੇ ਦੁੱਖ ਸੁੱਖ ਤਾਂ ਹਮਾਰੇ ਨਾ ਬੰਦ 'ਤੇ ਅਤੇ ਉਹ ਕੱਲ੍ਹ ਨੂੰ ਆਊਗਾ ਅਤੇ ਹੋ ਸਕਦਾ ਕੱਲ੍ਹ ਨੂੰ ਫੋਨ ਚੁੱਕਣੇ ਹੋਣ ਅਤੇ ਚਲੋ ਲੇਟ ਆਵੇ ਕੋਈ ਗੱਲ ਨਹੀਂ
मैं लकड़ी की धी है ना कहीं भैन ने भेजी नहीं। चलो कोई गल नहीं, जस्सी तो शायद शिव सिमी भैन आवे लकड़ी दे सा को आयो भैनों तुम जी आया खुले दरवाजे थोड़े ਤੁਹਾਡੇ ਨਾਲ ਹੀ ਅਸੀਂ ਰਮਨ ਕੀ ਕਰਦੇ ਹਾਂ ਦੇਖੋ ਰਮਨ ਨੇ ਹਰਾਮ ਗੇੜਾ ਲਾਉਂਦਾ ਉੱਤੇ ਮੇਰੀ ਫੋਟੋ ਲਾਈ ਵੀ ਹੈ ਮੈਨੂੰ ਪਤਾ ਕਿਉਂ ਆਪਣੇ ਇੱਧਰ ਦੀ ਗੱਲ ਰਹੀ ਇੱਕ ਅਤੇ ਬਾਕੀ ਰਸੋਈ ਕੋਲੋਂ ਰੰਗ ਕਰਨ ਵਾਲਾ ਹੈਗਾ ਬਾਹਰਲਾ ਜਿਹੜਾ ਫਰੰਟ ਦਾ ਬਾਥਰ ਹੈਗਾ ਉੱਪਰ ਅਤੇ ਹੋ ਰਹੇਗਾ ਬਾਕੀ ਤਾਂ ਟੂਟ ਗਏ ਤੁਸੀਂ ਦੇਖੀ ਹੈ ਅਤੇ ਆਪਾਂ ਚੰਗੀ ਤਰ੍ਹਾਂ ਜਿੱਦਾਂ ਹੀ ਕਲੀਨ ਹੋ ਗਿਆ ਸਾਰਾ ਆਪਾਂ ਹੋਮ ਟੂਰ ਹੀ ਉੱਤੇ ਬਣਾਉਂਦੇ ਤੁਹਾਡੇ ਵੀਰ ਦਾ ਘਰ ਰਮਨ ਦੇ ਸੁਪਨਿਆਂ ਦਾ ਘਰ ਆਪਾਂ ਚੰਗੀ ਤਰ੍ਹਾਂ ਉਹਨਾਂ ਨੂੰ ਦਿਖਾਵਾਂਗੇ ਦਵਾਈ ਤੋਂ ਟਾਲੂ ਆ ਗਈ ਆ ਜਿੱਦੀ ਮੇਰਾ ਵਿਆਹ ਸੀ ਉਦੋਂ ਮੈਨੂੰ ਗਰਮੀ ਗੁਰਮੀ ਲੱਗੀ ਪਤਾ ਨਹੀਂ ਕੀ ਗੱਲ ਆ ਹੀ ਨਾ ਸੀ ਅੱਜ ਬਹੁਤ ਜ਼ਿਆਦਾ ਲੱਗਦੀ ਹੈ ਕਿਹੜੀ ਤਾਂ ਚਾਹ ਸੀ ਯਾਰ ਹੁੰਦਾ ਹੀ ਜਦੋਂ ਕੋਈ ਆਸ ਮੇਲ ਤਾਂ ਨਾ ਹੋਵੇ ਨਾ ਉਹ ਅਚਾਨਕ ਹੀ ਜਿਹੜੀ ਚੀਜ਼ ਦੀ ਆਸ ਮੇਲ ਨਾ ਹੋਵੇ ਰੱਬ ਅਚਾਨਕ ਆਪਣੇ ਝੂੜੀ ਦੇ ਵਿੱਚ ਪਾ ਦਿੰਦੇ ਨਾ ਅਤੇ ਉਹ ਖੁਸ਼ੀ ਜਿਹਨੂੰ ਮਿਲਦੀ ਹੈ ਉਹੀ ਜਾਣਦਾ ਅਤੇ ਆਪਾਂ ਤਾਂ ਕਹਿੰਦੇ ਹਾਂ ਵੀ ਹਰੇਕ ਨੂੰ ਖੁਸ਼ੀ ਮਿਲੇ ਹੁਣ ਜਿਹੜੇ ਕਈ ਮਾਪੇ ਆ ਅੱਜ ਕੱਲ੍ਹ ਵੀ ਮੁੰਡੇ ਚਿੱਟਾ ਪੀਂਦੇ ਆ ਬੁਰੇ ਹਾਲ ਪੁੱਤੇ ਹੈ ਨਾ ਅਤੇ ਕਿੰਨੀਆਂ ਮਾਂ ਕਿੰਨੀਆਂ ਦੁਖੀ ਆ ਹੈ ਨਾ ਅਤੇ ਮਹਾਰਾਜ ਉਹਨਾਂ ਨੂੰ ਮੱਤ ਬੁੱਧੀ ਬਖਸ਼ੇ ਪਹਿਲੀ ਗੱਲ ਤਾਂ ਸਰਕਾਰਾਂ ਨੂੰ ਮੱਤ ਬੁੱਧੀ ਬਖਸ਼ੇ ਮਹਾਰਾਜ ਸਰਕਾਰਾਂ ਨੂੰ ਮੱਤ ਬੁੱਧੀ ਬਖਸ਼ੀ ਜਾਵੇ ਠੀਕ ਹੈ ਮਹਾਰਾਜ ਵੱਲੋਂ ਅਤੇ ਇਹ ਚੀਜ਼ਾਂ ਬੰਦ ਹੋ ਸਕਦੀਆਂ ਅਤੇ ਨਹੀਂ ਤਾਂ ਪੰਜਾਬ ਦਾ ਕੁਛ ਨਹੀਂ ਹੋ ਸਕਦਾ ਅਤੇ ਮੇਰਾ ਤਾਂ ਹੁਣ ਕੀ ਹੈ ਰਮਨ ਜੀ ਅੱਖਾਂ ਕਾਲੀਆਂ ਕੀਤੀਆਂ ਫੋਟੋ ਕਾਲੀ ਬਿੱਲੀ ਸਾਡੀ ਮੋਟੋ ਹੈ ਇਹਦਾ ਮਤਲਬ ਇੱਕ ਕਾਕਾ ਨਹੀਂ ਸਾਂਭਿਆ ਜਾਂਦਾ ਅਤੇ ਕਈ ਭੈਣਾਂ ਪੁੱਛਦੀਆਂ ਕਹਿੰਦੀਆਂ ਵੀ ਕਾਕਾ ਕਦੋਂ ਆਉਣਾ ਕਾਕਾ ਆਉਣ 'ਚ ਭੈਣੇ 2 ਮਹੀਨੇ ਰਹਿ ਗਏ ਤੁਹਾਨੂੰ ਦਿਖਾਵਾਂਗੇ ਤੁਹਾਡੀਆਂ ਦੁਆਵਾਂ ਸਦਕੇ ਤਾਂ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਠੀਕ ਹੈ ਤੁਹਾਡੀਆਂ ਦੁਆਵਾਂ ਸਾਨੂੰ ਲੱਗੀਆਂ ਗਈਆਂ ਲੱਗਦੀਆਂ ਵੀ ਮੈਂ ਅੱਗੇ ਵੀ ਤੁਹਾਨੂੰ ਕਿਹਾ ਵੱਧ ਬਣ ਗਏ ਜੀ।